العظيم وصدق رسوله النبي الكريم الرؤوف الرحيم. عزيزان الكرامي الله تعالى دي حمد و ثناء اور اس رب ذوالجلال دا کروڑا بار شکر ہے کہ جس خدا نے سانو ایک مرتبہ اج پھر محبوب صلی اللہ علیہ وآلہ وسلم دے ولادت با سعادت دیاں ان گھڑیاں دے اندر اللہ نے سانو شمولیت دا شرف بخشیا اور رب فرماندا ہے وما ارسلناک الا رحمتا للعالمین اے محبوبہ اسا تینوں سراپا رحمت بنا کے بھیجیا اس دنیا واسطے بھی اگلی دنیا واسطے بھی اور میرے اور تواڈے اس آقا دی شان اگے بھی عرض کیتا کہ نبی پاک صلی اللہ علیہ وآلہ وسلم دی او ذات بابرکات ہے کہ دنیا دے اندر جتنے بھی انبیاء علیہ السلام آئے جنے بھی نبی آئے حضرت آدم علیہ الصلوۃ والسلام تو لے کے حضرت عیسیٰ علیہ الصلوۃ والسلام تک کسے نبی نو اللہ نے ایک معجزہ دتا کسے نبی نو دو معجزے دتے کسے نبی نو تین معجزے عطا کیتے کسے نبی نو پانچ معجزے عطا کیتے پانچ معجزیاں تو زیادہ کسے بھی نبی نو اللہ نے معجزے نہیں عطا کیتے لیکن جدو اپنے پیارے محبوب میرے تے تواڈے آقا صلی اللہ علیہ وآلہ وسلم دی واری آئی جدو میرے آقا دا نام آیا اللہ تعالی نے فرمایا پیارے محبوب انہاں نوں تے معجزے دے کے بھیجیا ہے تینوں اساں معجزہ بنا کے بھیجیا سبحان اللہ میرے آقا علیہ الصلوۃ والسلام دے علماء فرماندے نے کہ کم از کم جڑا تھوڑی جی تعداد جڑی ہے میرے آقا علیہ الصلوۃ والسلام دے 1500 معجزے جڑے ظہور ہوئے نے دنیا دے اندر 1500 معجزے جڑے نبی پاک صلی اللہ علیہ وآلہ وسلم دے ہاتھ دے اتوں جڑا ظاہر ہوئے نے اپنی حیات مبارکہ دے اندر اور جتنے بھی انبیاء آئے نے سارے نبیاں دی بارگاہ دے اندر ساری زندگی دے اندر کسے نبی کول جبریل امین ایک واری آئے کسے نبی کول دو واری آئے کسے نبی کول پانچ واری آئے کسے نبی کول 20 دفعہ آئے حضرت ابراہیم علیہ الصلوۃ والسلام دے کول سب تو زیادہ مرتبہ جبریل امین آئے اور 53 مرتبہ آئے ساری زندگی وچ حضرت ابراہیم دی بارگاہ دے اندر جبریل امین آیا تے 53 مرتبہ آیا اس تو زیادہ دی روایت جڑا او کوئی نہیں ملدی تے میں قربان جاواں جدوں میرے تے تواڈے آقا دی واری آئی تے میرے آقا دی بارگاہ دے اندر جبریل امین 20,000 مرتبہ آیا یعنی 3 سال دی دور نبوت دے 3 سالاں وچ 20,000 مرتبہ جبریل امین میرے نبی دی بارگاہ دے اندر جڑا او آیا 20,000 واری کیسا آواز ہے جبریل امین آندا سی آ کے تے میرے آقا نو ویکھ کے عشق والے لوگ جڑا لکھدے نے کہ جبریل امین آندا سی نا تے آ کے تے جدوں واپس جاندا سی اوتھے جا کے اوہدا دل نہیں سی لگدا تے پھر آ جاندا یعنی جدوں عرش تے جاندا سی تے جا کے تے جدوں دل نہیں سی لگدا تے چہرہ مصطفیٰ نو ویکھن واسطے پھر جڑا آ جاندا او پیارا محبوب اللہ تعالیٰ نے سانو عطا کیتا جدے بارے وچ رب فرماندا ہے سونیا تینو معجزہ بنا کے بھیجیا مکے دے اندر ایک بڑا بڑا جادوگر جدا نام کہ زماد سی او آیا تے مکے دے کافر جڑے نے انہاں نے بلا کے انہاں آکھیا ابو جیل ابو لاب اتبا تے شیبہ تے ولید انہاں سارے نے انہوں بلا کے کٹھیا ہو کے انہاں آکھیا ساڈی برادری دا ساڈے خاندان دا ایک نوجوان ہے ساڈا رشتہ دار لگدا ہے چند دنوں تو وہ آندا ہے کہ میں اللہ دا نبی ہاں ہو سکدا ہے اسی جڑے آنے ہاں او دے اتے کوئی کسے جادو یا ٹونا جڑا کر چھڑیا ہے تے تو بڑا بڑا جادوگر ہے تو اسی طرح کر اس نبی دا علاج جڑا نا او کر اس بندے دا علاج کر یعنی انہاں جادوگر ویکھ کے نا کہ انہاں اپنے والوں جڑا نا علاج کرن واسطے لیاندا اس آکھیا چلو میں جانا جا کے اس نبی دے روبرو بہ کے تے گل بات کرنے ہاں
ਤੇ ਅਬੂ ਜੇਲ ਜਿਹੜਾ ਆਖਣਗਾ ਵੀ ਚੱਲਾ ਤੇ ਹੈ ਮੈਂ ਤੇ ਜਾਣ ਤੋਂ ਪਹਿਲੂ ਸਾਨੂੰ ਇਹ ਤੇ ਦੱਸ ਜਾ ਉੱਥੇ ਜਾ ਕੇ ਕਰੇਗਾ ਕੀ। ਅਸਾਂ ਇੱਕ ਦੋ ਗੱਲਾਂ ਅੱਗੇ ਕਰਕੇ ਵੇਖੀਆਂ ਨੇ, ਜਿਹੜੀ ਵੀ ਅਸੀਂ ਗੱਲ ਆਨੇ ਆ ਉਹ ਨਬੀ ਜਿਹੜਾ ਹੁਕਮ ਕਰਦਾ ਉਹ ਇਸ਼ਾਰਾ ਕਰਦਾ ਅੱਗੋਂ ਕੰਮ ਜਿਹੜਾ ਹੋ ਜਾਂਦਾ। ਉਹ ਆਂਦਾ ਮੈਂ ਜਾ ਕੇ ਤੇ ਉਹਦੇ ਨਾਲ ਕੋਈ ਗੱਲਬਾਤ ਕਰਾਂਗਾ, ਕੋਈ ਉਹਦੇ ਨਾਲ ਕਲਾਮ ਕਰਾਂਗਾ। ਅਬੂ ਜੇਲ ਆਖਿਆ ਤੂੰ ਤੇ ਜ਼ਬਾਨ ਵਾਲਾ ਬੰਦਾ ਏ, ਤੂੰ ਤੇ ਜ਼ਬਾਨ ਰੱਖਣਾ ਆਪਣੇ ਜ਼ਿਹਨ ਦੇ ਅੰਦਰ। ਫਰਮਾਇਆ ਮੈਂ ਤੇ ਬੇਜਾਨ ਕੈਂਕਰ ਜਿਹੜਾ ਲੈ ਕੇ ਗਿਆ ਸਾਂ ਉਸ ਨਬੀ ਦੀ ਬਾਰਗਾਹ ਦੇ ਅੰਦਰ ਤੇ ਮੈਂ ਜਾ ਕੇ ਆਖਿਆ ਐ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਅਗਰ ਅੱਲਾਹ ਦੇ ਨਬੀ ਹੋ ਇਹ ਦੱਸੋ ਮੇਰੀ ਮੁੱਠੀ ਦੇ ਅੰਦਰ ਕੀ ਏ ਤੇ ਕੁਰਬਾਨ ਜਾਵਾਂ ਮੇਰੇ ਤੇ ਤੁਹਾਡੇ ਆਕਾ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਅਬੂ ਜੇਲ ਮੈਂ ਦੱਸਾਂ ਤੇਰੀ ਮੁੱਠ ਵਿੱਚ ਕੀ ਏ ਜਾਂ ਮੁੱਠ ਵਾਲੀ ਚੀਜ਼ ਦੱਸੇ ਮੈਂ ਕੌਣ ਆ। ਰੱਖਿਆ ਮੈਂ ਦੱਸਾਂ ਤੇਰੀ ਮੁੱਠ ਵਿੱਚ ਕੀ ਏ ਕਿ ਜਾਂ ਮੁੱਠ ਵਾਲੀ ਚੀਜ਼ ਦੱਸੇ ਮੈਂ ਕੌਣ ਆ। ਉਹਨੇ ਆਖਿਆ ਅਗਰ ਮੁੱਠ ਵਾਲੀ ਚੀਜ਼ ਦੱਸੇ ਮੈਂ ਕੌਣ ਆ ਫਿਰ ਤੇ ਬੜੀ ਬਾਤ ਏ। ਮੇਰੇ ਆਕਾ ਅਲੈਹਿ ਸਲਾਤੁ ਸਲਾਮ ਨੇ ਉਂਗਲੀ ਦਾ ਇਸ਼ਾਰਾ ਕੀਤਾ, ਉਹ ਉਂਗਲੀ ਦਾ ਇਸ਼ਾਰਾ ਕੀਤਾ ਜਿਹਦਾ ਇਸ਼ਾਰਾ ਹੋ ਜਾਏ ਤੇ ਅਰਸ਼ਾਂ ਦਾ ਚੰਨ ਵੀ ਟੁੱਟ ਜਾਂਦਾ। ਉਸ ਉਂਗਲ ਦਾ ਜਦੋਂ ਇਸ਼ਾਰਾ ਹੋਇਆ ਮੇਰੇ ਆਕਾ ਅਲੈਹਿ ਸਲਾਤੁ ਸਲਾਮ ਨੇ ਜਦੋਂ ਇਸ਼ਾਰਾ ਕੀਤਾ ਅਬੂ ਜੇਲ ਦੀ ਮੁੱਠੀ ਦੇ ਅੰਦਰ ਕੈਂਕਰ ਜਿਹੜਾ ਕਲਮਾ ਪੜਨ ਲੱਗ ਗਿਆ। ਅਬੂ ਜੇਲ ਉੱਥੇ ਕੈਂਕਰ ਸੁੱਟ ਕੇ ਉਸ ਆਖਿਆ ਆਪਣੀ ਜ਼ਿੰਦਗੀ ਦੇ ਅੰਦਰ ਮੈਂ ਇਦੋਂ ਵੱਡਾ ਜਾਦੂ ਹੋਰ ਨਹੀਂ ਵੇਖਿਆ। ਮਾਜ਼ ਅੱਲਾ ਅਸਤਗਫਿਰੁੱਲਾ ਇੰਨੀ ਗੱਲ ਕਰਕੇ ਚਲਾ ਗਿਆ ਤੇ ਜਮਾਤ ਨੂੰ ਆਖਣ ਲੱਗਾ ਵੀ ਤੂੰ ਤੇ ਚੱਲਾ ਏ ਉੱਥੇ ਜਾ ਕੇ ਦੱਸ ਕਰੇਗਾ ਕੀ। ਤੇ ਜਮਾਤ ਜਾਦੂਗਰ ਜਿਹੜਾ ਉਹ ਆਂਦਾ ਮੈਂ ਉਸ ਨਬੀ ਦੇ ਸਾਹਮਣੇ ਜਾ ਕੇ ਜ਼ਮੀਨ ਦੇ ਅੰਦਰ ਖਜੂਰ ਦੀਆਂ ਗਿਟਕਾਂ ਜਿਹੜੀਆਂ ਨੇ ਉਹ ਰੱਖਾਂਗਾ ਤੇ ਆਖਾਂਗਾ ਵੀ ਯਾ ਰਸੂਲ ਅੱਲਾ ਅਗਰ ਤੁਸੀਂ ਅੱਲਾ ਦੇ ਨਬੀ ਹੋ ਇਹ ਖਜੂਰ ਹੁਣੇ ਹੀ ਉੱਗੇ ਜਵਾਨ ਹੋਵੇ ਇਹਨੂੰ ਖਜੂਰਾਂ ਲੱਗਣ ਤੇ ਅਸੀਂ ਖਾਈਏ ਤੇ ਫਿਰ ਮੰਨਾਂਗੇ ਤੁਸੀਂ ਅੱਲਾ ਦੇ ਨਬੀ ਹੋ। ਅਬੂ ਜੇਲ ਆਖਣ ਲੱਗਾ ਕਿ ਤੂੰ ਲੈ ਕੇ ਤੇ ਚੱਲਾਂ ਏ ਪਰ ਖਜੂਰਾਂ ਉੱਗ ਪੈਣੀਆਂ। ਅਬੂ ਜੇਲ ਆਂਦਾ ਲੈ ਕੇ ਚੱਲਿਆ ਏ ਤੇ ਖਜੂਰਾਂ ਤੇ ਉੱਗ ਪੈਣੀਆਂ ਨੇ। ਉਹਨੇ ਆਖਿਆ ਮੈਂ ਸਾਹਮਣੇ ਉਹਦੇ ਖਜੂਰਾਂ ਜਿਹੜੀਆਂ ਨੇ ਗਿਟਕਾਂ ਉਹ ਦੱਬਾਂਗਾ ਜ਼ਮੀਨ ਵਿੱਚ ਪਰ ਆਪਣੇ ਜਾਦੂ ਦੇ ਜ਼ਰੀਏ ਗਿਟਕਾਂ ਨੂੰ ਜਿਹੜਾ ਉਹ ਬਾਹਰ ਕੱਢ ਲਵਾਂਗਾ ਤੇ ਜਦੋਂ ਗਿਟਕਾਂ ਨਾ ਹੋਣਗੀਆਂ ਤੇ ਖਜੂਰ ਕਿਵੇਂ ਉੱਗੇ। ਜਮਾਤ ਜਾਦੂਗਰ ਜਿਹਨਾਂ ਨੇ ਆਖਿਆ ਵੀ ਗਿਟਕਾਂ ਦੱਬਾਂਗਾ ਮੈਂ ਸਾਹਮਣੇ ਲੇਕਿਨ ਆਪਣੇ ਜਾਦੂ ਦੇ ਨਾਲ ਗਿਟਕਾਂ ਨੂੰ ਬਾਹਰ ਕੱਢ ਲਾਂਗਾ ਤੇ ਜਦੋਂ ਗਿਟਕਾਂ ਹੋਣਗੇ ਹੀ ਨਾ ਤੇ ਖਜੂਰ ਦਾ ਬੂਟਾ ਕਿਵੇਂ ਉੱਗੇਗਾ। ਉਹਨੇ ਆਖਿਆ ਅਕਲ ਜਿਹੜਾ ਇਹ ਗੱਲ ਨੂੰ ਤਸਲੀਮ ਕਰਦੀ ਹੈ ਵੀ ਸ਼ਾਇਦ ਕੋਈ ਗੱਲ ਬਣ ਜੇ। ਮੈਂ ਆਖਿਆ ਚਲੋ ਅਸੀਂ ਚੱਲਦੇ ਹਾਂ। ਅਬੂ ਜਲ ਦੀ ਸਾਰੀ ਪਾਰਟੀ ਮੇਰੇ ਆਕਾ ਅਲੈਹਿ ਸਲਾਤੁ ਸਲਾਮ ਦੇ ਕੋਲ ਆ ਗਏ। ਆਖਣ ਆਖਿਆ ਜੀ ਤੁਸੀਂ ਐਲਾਨ ਨਬੂਵਤ ਕੀਤਾ। ਆਪ ਨੇ ਫਰਮਾਇਆ ਹਾਂ ਮੈਂ ਅੱਲਾ ਦਾ ਸੱਚਾ ਨਬੀ ਹਾਂ। ਜਮਾਤ ਜਾਦੂਗਰ ਨੇ ਸਾਹਮਣੇ ਜ਼ਮੀਨ ਪੁੱਟੀ, ਪੁੱਟ ਕੇ ਤੇ ਦੋ ਗਿਟਕਾਂ ਖਜੂਰਾਂ ਦੀਆਂ ਦੱਬ ਕੇ ਆਖਣ ਲੱਗਾ ਅਗਰ ਅੱਲਾ ਦੇ ਨਬੀ ਹੋ ਇਹਨਾਂ ਨੂੰ ਹੁਕਮ ਕਰੋ ਹੁਣੇ ਖਜੂਰ ਦਾ ਬੂਟਾ ਉੱਗੇ ਇਹਨੂੰ ਖਜੂਰਾਂ ਲੱਗ ਜਾਣ ਅਸੀਂ ਖਜੂਰਾਂ ਖਾਈਏ ਫਿਰ ਮੰਨਾਂਗੇ ਤੁਸੀਂ ਅੱਲਾ ਦੇ ਨਬੀ ਹੋ। ਗਿਟਕਾਂ ਦੱਬ ਕੇ ਜਮਾਤ ਆਪਣੀ ਜਗ੍ਹਾ ਤੇ ਬਹਿ ਗਿਆ। ਕੁਰਬਾਨ ਜਾਵਾਂ ਮੇਰੇ ਆਕਾ ਅਲੈਹਿ ਸਲਾਤੁ ਸਲਾਮ ਦੀ ਜ਼ਾਤ ਤੇ ਬਾਬਰਕਾਤ ਤੋਂ ਆਪ ਨੇ ਅਸਮਾਨਾਂ ਵੱਲ ਨਜ਼ਰ ਚੁੱਕੀ ਤੇ ਰੱਬ ਫਰਮਾਉਂਦਾ ਸੋਹਣਿਆ ਤੈਨੂੰ ਤੇ ਮੌਜਜ਼ਾ ਬਣਾ ਕੇ ਭੇਜਿਆ, ਲੋਕਾਂ ਨੂੰ ਤੇ ਮੌਜਜ਼ੇ ਦੇ ਕੇ ਭੇਜੇ ਤੈਨੂੰ ਮੌਜਜ਼ਾ ਬਣਾ ਕੇ ਭੇਜਿਆ। ਮੇਰੇ ਆਕਾ ਅਲੈਹਿ ਸਲਾਤੁ ਸਲਾਮ ਨੇ ਅਸਮਾਨਾਂ ਵੱਲ ਨਜ਼ਰ ਚੁੱਕੀ ਤੇ ਖਜੂਰਾਂ ਉੱਗ ਪਈਆਂ। ਖਜੂਰਾਂ ਉੱਗੀਆਂ, ਬੂਟਾ ਜਵਾਨ ਹੋਇਆ, ਖਜੂਰਾਂ ਲੱਗ ਗਈਆਂ ਪੱਕ ਕੇ। ਜਿਹੜੇ ਵੇਲੇ ਖਜੂਰਾਂ ਚੜੀਆਂ ਉਹਨੇ ਜਮਾਤ ਨੇ ਗਾ ਵੱਧ ਕੇ ਇੱਕ ਖਜੂਰ ਫੜੀ, ਫੜ ਕੇ ਜਦੋਂ ਮੂੰਹ ਵਿੱਚ ਰੱਖੀ ਖਾ ਕੇ ਉਸ ਆਖਿਆ ਐ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਇਹ ਖਜੂਰ ਦਾ ਜ਼ਾਇਕਾ ਵੀ ਠੀਕ ਏ, ਇਹਦਾ ਸਵਾਦ ਵੀ ਬੜਾ ਏ, ਇਹ ਬੜੀ ਅੱਛੀ ਖਜੂਰ ਏ। ਮੈਂ ਅੱਜ ਤੱਕ ਇਸੇ ਤਰ੍ਹਾਂ ਦੀ ਖਜੂਰ ਨਹੀਂ ਖਾਧੀ ਪਰ ਇਹਦੇ ਵਿੱਚ ਗਿਟਕ ਤੋਂ ਨਹੀਂ। ਕੁਰਬਾਨ ਜਾਵਾਂ ਮੇਰੇ ਆਕਾ ਨੇ ਫਰਮਾਇਆ ਉਹ ਜ਼ਾਲਮਾ ਗਿਟਕ ਤੇ ਤੂੰ ਕੱਢ ਲਈ ਸੀ। ਮੇਰੇ ਆਕਾ ਅਲੈਹਿ ਸਲਾਤੁ ਸਲਾਮ ਨੇ ਫਰਮਾਇਆ ਜੇ ਜ਼ਮੀਨ ਵਿੱਚ ਗਿਟਕ ਰਹਿਣ ਦੇ ਦੋ
ਤੇ ਫਲ ਦੇ ਵਿੱਚ ਵੀ ਗਿਟਕ ਆਉਂਦੀ ਫਰਮਾਇਆ ਗਿਟਕਾਂ ਤੂੰ ਕੱਢ ਲਈਆਂ ਨੇ ਅੱਲਾ ਨੇ ਬਗੈਰ ਗਿਟਕਾਂ ਖਜੂਰਾਂ ਜਿਹੜੇ ਲਾ ਦੇ ਤੇ ਉਸ ਮਹਿਬੂਬ ਦਾ ਮਿਲਾਦ ਹੈ ਉਸ ਆਕਾ ਅਲੈਹਿ ਸਲਾਤੁ ਵਸਲਾਮ ਦਾ ਮਿਲਾਦ ਹੈ ਦੁਆ ਅੱਲਾ ਉਸ ਮਹਿਬੂਬ ਦੀ ਗੁਲਾਮੀ ਵਿੱਚ ਜ਼ਿੰਦਾ ਰੱਖੇ ਉਸ ਮਹਿਬੂਬ ਦੀ ਗੁਲਾਮੀ ਵਿੱਚ ਅੱਲਾ ਮੌਤ ਨਸੀਬ ਫਰਮਾਏ ਅਗਾ ਨਾ ਚਲੀਏ ਅੱਲਾ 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 ਅ